तो बटन आगाज करते हैं पंजाब दिया म्यूनसिपल चोणा के नतीजे लाने गए ने ते चोणा विच अकाली दल पार्टी मोहरी बनी है 122 नगर कौंसलां अते नगर पंचायतों लई वोटां पाईआं गईआं ने अते नगर पंचायत बरीवाला दे एक वार्ड दी जिमनी चोण लई भी वोटिंग हुई मीह दे बावजूद भी सवेर तो ही लोग पोलिंग बूथ ते वोटां पाउण पहुंच रहे सन बनारा विखे अकाली दल नूं 7 सीटां मिलीआं ने जदके कांग्रेस नूं 2 ही सीटां ते जित मिली है जीरा विखे अकाली दल नूं 11 सीटां भाजपा नूं 1 कांग्रेस नूं 2 अते आजाद उम्मीदवार नूं 2 सीटां मिलीआं ने नगर पंचायत ते जबरजनाह मामले विच नाबालगा नूं बालक मनन दा सरकारी प्रस्ताव संसदी पैनल ने खारिज कर दिता है इस तो पहला निर्भया गैंगरेप ते हत्या मामले दे बाद देशवासियों दी मांग ते मंत्री मंडल वलों बाल जस्टिस एक्ट सोध नूं मंजूरी दे दी गई सी दरअसल निर्भया मामले विच बालक आरोपियों नूं सजा हुई लेकिन नाबालिग आरोपियों नूं सुधार घर विच भेजण दा फैसला किया गया सी जिस तों बाद कानून विच सोध दी मांग करदे हुए नाबालगा दी उम्र 18 साल तो कटा के 16 साल करन दी मांग कीती गई सी इस मांग ते प्रधानमंत्री मोदी की प्रधानगी विच होई केंद्रीय मंत्रिमंडल की बैठक विच इस ते सोध करन दी मंजूरी दिंदे हुए नाबालगा दी उम्र 16 साल निश्चित कर दी गई है राजधानी दिल्ली च अरविंद केजरीवाल सरकार ने अपने वादे मुताबिक बिजली पानी सस्ता करन दी बिजली दे रेट 50% घट करन दा ऐलान किया है उते नाल ही महीने च 20,000 लीटर पानी मुफ्त देन दा भी ऐलान किया गया उप मुख्यमंत्री मनीष सिसोदिया ने दसिया कि नवीआं दरां 1 मार्च तों लागू होण गया उन्हां मुताबिक दिल्ली वासी बिजली अते पानी दीआं वधीआं दरां तों परेशान सन ते हुण उन्हां नूं इस नाल कुछ राहत जरूर मिलेगी सरकार दे इस कदम नाल दिल्ली दे 36 लाख परिवारां नूं फायदा होवेगा काबले गौर है कि दिल्ली विधानसभा चोणां दौरान अरविंद केजरीवाल वल्लों दिल्ली च आम आदमी पार्टी की सरकार बनन ते बिजली पानी दीआं दरां घट करन दा ऐलान किया गया सी सिखां लई बड़े माण वाली गल है कि ब्रिटेन सेना पुरानी ब्रिटिश भारतीय सेना दी तर्ज ते सिख रेजीमेंट स्थापित करन दे प्रस्ताव ते विचार कर रही है बरतानिया दे रक्षा मंत्री अनुसार ब्रिटेन सेना सिख रेजीमेंट नूं सेना च शामिल ते विचार कर रही है संसद विच साबका रक्षा मंत्री निकोलस स्वामेज ने मंत्रियों नूं सिख रेजीमेंट नूं स्थापित करन दी गल कही है सजा भुगत चुके सिख बंदियों की रिहाई लिए भुख हड़ताल से बैठे सूरत सिंह खालसा की भुख हड़ताल 41वें दिन विच दाखिल हो चुकी है जिवें जिवें भुख हड़ताल अगले दिन विच दाखिल होंदी है सूरत सिंह खालसा के हौसले भी दिनों दिन बुलंद होंदे जा रहे हैं तो उन्होंने वालों बंदी सिंघां की रिहाई लिए विंडे इस कौमी संघर्ष विच हिस्सा पाउण लिए संत बाबा बूटा सिंह गुरथली वाले जथेदार केवल सिंह साबका जथेदार श्री दमदमा साहिब तलवंडी साबो सिख स्टूडेंट फैडरेशन मेहता के प्रधान परमजीत सिंह खालसा तरनजीत सिंह निमाणा प्रधान भाई कन्हैया जी मिशन सेवा सोसायटी भाई मलकीत सिंह प्रधान बाबा दीप सिंह सेवा सोसायटी ने अज सिविल हस्पताल लुधियाना पहुंचे अते उन्हां कहा कि सूरज सिंह नूं मिलण ते जो उन्हां दी अखां विच वेख्या ओह बयान नहीं कीता जा सकता अखरां राही लिखिया नहीं जा सकता एक जज्बा शहादत दी उडीक कौमी दर्द भुख नाल निर्बल हुई देही विच एक जलाल वेख्या गया मौत हर पल उन्हां दे नेड़े आ रही है ਹੁਣ ਬੰਦ ਨੇ ਉਹ ਰਿਹਾ ਕੀਤੇ ਸੀ ਬਹੁਤ ਇਹਦੇ ਵਿੱਚ ਸਜ਼ਾ ਭੁਗਤ ਚੁੱਕੇ ਨੇ ਅਤੇ ਬਾਕੀ ਅਸੀਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਸਰਕਾਰ ਨੇ ਉਦੋਂ ਕਮਿਸ਼ਨ ਬਣਾਇਆ ਸੀਗਾ ਇਸ ਤਰ੍ਹਾਂ ਸੇਮ ਕਮਿਸ਼ਨ ਬਣਾ ਕੇ ਇਹਨਾਂ ਨੂੰ ਵੀ ਜਿਹੜਾ ਰਿਹਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਐਸੋਸੀਏਸ਼ਨ ਆਫ ਇੰਡੀਅਨ ਯੂਨੀਵਰਸਿਟੀਜ਼ ਵੱਲੋਂ ਦੇਸ਼ ਦੀਆਂ ਯੂਨੀਵਰਸਿਟੀਆਂ ਦੇ ਖੇਡ ਮਿਆਰ ਨੂੰ ਉੱਚਾ ਚੁੱਕਣ ਲਈ ਅਮਰੀਕਾ ਦੀ ਯੂਨਾਈਟਿਡ ਬਾਸਕਟਬਾਲ ਅਲਾਈਅੰਸ ਅਤੇ ਅਲੀਟ ਫੁੱਟਬਾਲ ਲੀਗ ਆਫ ਇੰਡੀਆ ਲਿਮਟਿਡ ਨਾਲ ਹੋਏ ਇਕਰਾਰਨਾਮੇ ਤਹਿਤ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ 26 ਫਰਵਰੀ ਤੋਂ 2 ਮਾਰਚ ਤੱਕ ਪਹਿਲੀ ਕੁੱਲ ਹਿੰਦ ਅੰਤਰਵਿਸਟੀ ਅਮਰੀਕਨ ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ
ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਪਹਿਲੀ ਆਲ ਇੰਡੀਆ ਇੰਟਰ ਯੂਨੀਵਰਸਿਟੀ ਅਮੈਰੀਕਨ ਫੁੱਟਬਾਲ ਪੰਜਾਬੀ ਯੂਨੀਵਰਸਿਟੀ ਨੂੰ ਅਲਾਟ ਹੋਈ ਹੈ ਔਰ ਪੰਜਾਬੀ ਯੂਨੀਵਰਸਿਟੀ ਹਮੇਸ਼ਾ ਨਵੀਆਂ ਪੈੜਾਂ ਪਾਉਣ ਦੀ ਜਿਹੜੀ ਹੈ ਉਹਦੀ ਰਵਾਇਤ ਰਹੀ ਹੈ। ਇਸ ਤੋਂ ਪਹਿਲਾਂ 4 ਖੇਡਾਂ ਜਿਹੜੀਆਂ ਨੇ ਆਲ ਇੰਡੀਆ ਯੂਨੀਵਰਸਿਟੀ ਕੈਲੰਡਰ ਦੇ ਵਿੱਚ ਆਪਾਂ ਸ਼ਾਮਲ ਕਰਾਈਆਂ, ਜਿਨ੍ਹਾਂ ਦੇ ਵਿੱਚ ਤਾਇਕਵਾਂਡੋ ਸੀ, ਫੈਂਸਿੰਗ ਸੀ, ਬਾਕਸਿੰਗ ਵੀਮੈਨ ਸੀ ਔਰ ਸਰਕਲ ਕਬੱਡੀ। ਇਹਦੇ ਵਿੱਚ ਹਰ ਤਰ੍ਹਾਂ ਦੇ ਟੈਲੈਂਟ ਵਾਲੇ ਥਰੋਅਰ, ਜੰਪਰਸ ਔਰ ਬਹੁਤ ਇੰਟਰਸਟਿੰਗ ਔਰ ਰੈਵਨਿਊ ਜਨਰੇਟਿੰਗ ਗੇਮ ਆ। ਇਹਦੇ ਨਾਲ ਅਗਰ ਇੰਡੀਆ 'ਚ ਪਾਪੂਲਾਈਜ਼ ਹੁੰਦੀ ਆ ਤਾਂ ਪ੍ਰੋਫੈਸ਼ਨਲ ਪਲੇਅਰ ਵੀ ਬਣ ਗਏ ਔਰ ਪ੍ਰੋਫੈਸ਼ਨਲ ਲੀਗ ਵੀ ਚੱਲੇਗਾ ਔਰ ਉਸ ਤੋਂ ਬਾਅਦ ਜਿਹੜਾ ਰੈਵਨਿਊ ਜਨਰੇਟ ਹੋਏਗਾ ਕਿਉਂਕਿ ਯੂਨੀਵਰਸਿਟੀਆਂ ਵਿੱਚ ਇੰਟਰੋਡਿਊਸ ਕਰ ਰਹੇ ਨੇ ਇਸ ਸਕੀਮ ਤੋਂ ਜਿਹੜਾ ਰੈਵਨਿਊ ਜਨਰੇਟ ਹੋਏਗਾ ਉਹ ਬਾਕੀ ਗੇਮਸ ਵਾਸਤੇ ਵੀ ਵਰਤਿਆ ਜਾਏਗਾ। ਅਹਿਮਦਾਬਾਦ ਦੇ ਕ੍ਰਿਸ਼ਨਾ ਨਗਰ ਅਤੇ ਕੁਬੇਰ ਨਗਰ ਦੇ ਗੁਰਦੁਆਰਾ ਸਾਹਿਬ 'ਚ ਸਿੰਧੀ ਪਰਿਵਾਰਾਂ ਵੱਲੋਂ ਕੀਰਤਨ ਸਮਾਗਮ ਕਰਵਾਏ ਗਏ। ਅਹਿਮਦਾਬਾਦ ਦੇ ਸਿੰਧੀ ਪਰਿਵਾਰਾਂ ਦੇ ਵਿਸ਼ੇਸ਼ ਸੱਦੇ ਤੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਨੇ ਇਹਨਾਂ ਸਮਾਗਮਾਂ 'ਚ ਖਾਸ ਤੌਰ ਤੇ ਸ਼ਿਰਕਤ ਕੀਤੀ। ਇਹਨਾਂ ਕੀਰਤਨ ਸਮਾਗਮਾਂ ਦੀ ਵਿਸ਼ੇਸ਼ ਮਹੱਤਤਾ ਇਸ ਲਈ ਮੰਨੀ ਜਾਂਦੀ ਹੈ ਕਿ ਇਹਨਾਂ ਸਮਾਗਮਾਂ 'ਚ ਸਿੰਧੀ ਪਰਿਵਾਰ ਦੇ ਬੱਚੇ ਹੀ ਕੀਰਤਨ ਰਾਈ ਸੰਗਤਾਂ ਨੂੰ ਗੁਰੂ ਜਸ ਸਰਵਣ ਕਰਵਾਉਂਦੇ ਨੇ। ਇਸ ਮੌਕੇ ਸਰਦਾਰ ਦਰਦੀ ਨੇ ਬੱਚਿਆਂ ਨੂੰ ਕੀਰਤਨ ਸਿਖਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਨਾਲ ਜੋੜਨ ਨੂੰ ਸ਼ਲਾਘਾਯੋਗ ਉਪਰਾਲਾ ਦੱਸਿਆ। ਉਹਨਾਂ ਕਿਹਾ ਕਿ ਸਿੰਧੀ ਪਰਿਵਾਰ ਪੁਰਾਤਨ ਸਮੇਂ ਤੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਨੇ ਅਤੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਪਰਿਵਾਰਾਂ ਨੇ ਇਸ ਪਰੰਪਰਾ ਨੂੰ ਸਾਂਭ ਕੇ ਰੱਖਿਆ। ਬਾਣੀ ਦਾ ਪਾਠ ਕਰਨ ਦਾ ਕੋਈ ਲਾਭ ਨਹੀਂ ਜੇ ਤੁਹਾਨੂੰ ਬਾਣੀ ਸਮਝ ਨਹੀਂ ਆਉਂਦੀ, ਜੇ ਤੁਹਾਨੂੰ ਬਾਣੀ ਮਿੱਠੀ ਨਹੀਂ ਲੱਗਦੀ, ਜੇ ਤੁਹਾਡਾ ਬਾਣੀ 'ਚ ਜਿੱਦ ਨਹੀਂ ਲੱਗਦਾ। ਤੇ ਜੇ ਤੁਹਾਨੂੰ ਬਾਣੀ ਮਿੱਠੀ ਲੱਗਣ ਲੱਗ ਜਾਏ, ਬਾਣੀ ਸਮਝ ਆਉਣ ਲੱਗ ਜਾਏ, ਤੁਹਾਡਾ ਦਿਲ ਕਰੇ ਮੈਂ ਬਾਣੀ ਨੂੰ ਪੜ੍ਹ ਜਾਵਾਂ, ਮੈਂ ਬਾਣੀ ਹੀ ਬਾਣੀ ਪੜ੍ਹਦਾ ਰਹਾਂ, ਤਾਂ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਗੁਰੂ ਨਾਨਕ ਦੇ ਦਰਸ਼ਨ ਤੋਂ ਵਾਂਝਾ ਨਹੀਂ ਕਰ ਸਕਦੀ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਤੁਸੀਂ ਸਵੇਰੇ 10:30 ਵਜੇ ਆਪਣੇ ਘਰ ਵਿੱਚ ਚੌਂਕੜਾ ਮਾਰ ਕੇ ਬੈਠ ਜਾਓ, ਚੜ੍ਹਦੀ ਕਲਾ ਟਾਈਮ ਟੀਵੀ ਉੱਤੇ ਸਿੰਘ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਲਾਈ ਬਾਣੀ ਦਾ ਪਾਠ ਕਰਨਗੇ ਅਤੇ ਤੁਸੀਂ ਸਕਰੀਨ ਦੇ ਉੱਤੇ ਗੁਰਬਾਣੀ ਦੀਆਂ ਪਾਵਨ ਪੰਕਤੀਆਂ ਦੇ ਦਰਸ਼ਨ ਕਰੋਗੇ ਅਤੇ ਆਪਣੀ ਕੰਧਾਂ ਨਾਲ ਸਿੰਘ ਸਾਹਿਬ ਦੀ ਰਚਨਾ ਤੋਂ ਉਚਾਰਨ ਹੋ ਰਿਹਾ ਇਸ ਪਵਿੱਤਰ ਬਾਣੀ ਦਾ ਪਾਠ ਸੁਣੋਗੇ। 1 ਮਿੰਟ 2 ਮਿੰਟ ਬਾਅਦ ਤੁਸੀਂ ਅਗੰਮੀ ਮੰਡਲਾਂ ਵਿੱਚ ਤਾਰੀਆਂ ਲਾਓਗੇ, ਤੁਸੀਂ ਸੱਚਖੰਡ ਵਿੱਚ ਪਹੁੰਚ ਜਾਓਗੇ, ਤੁਹਾਨੂੰ ਬਾਣੀ ਮਿੱਠੀ ਲੱਗਣ ਲੱਗ ਜਾਏਗੀ ਕਿਉਂਕਿ ਬਾਣੀ ਤੁਹਾਨੂੰ ਸਮਝ ਆ ਰਹੀ ਹੈ। ਅਸੀਂ ਬਾਣੀ ਦਾ ਪਾਠ ਜੋ ਕਰਦੇ ਹਾਂ ਬਿਨਾਂ ਸਮਝ ਦੇ ਕਰਦੇ ਹਾਂ, ਲੇਕਿਨ ਇਹ ਵਿਧੀ ਸ੍ਰੀ ਹਰਿਮੰਦਰ ਸਾਹਿਬ ਤੋਂ ਖਾਲਸਾ ਪੰਥ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਸਮਝਾ ਦਿੱਤੀ ਹੈ ਅਤੇ ਤੁਹਾਡੇ ਘਰਾਂ ਵਿੱਚ ਪਹੁੰਚਾ ਦਿੱਤੀ ਹੈ। ਇਹ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ। ਇਹ ਬਾਣੀ ਜਦੋਂ ਤੁਸੀਂ ਸੁਣੋਗੇ ਤੁਹਾਡੇ ਸਰੀਰ ਵਿੱਚ ਕੀਰਤਨ ਸ਼ੁਰੂ ਹੋ ਜਾਏਗਾ। ਕੀਰਤਨ ਨਾਮ ਸਿਮਰਤ ਰਹੋ, ਤੁਹਾਡਾ ਨਾਮ ਸਿਮਰਨ ਸ਼ੁਰੂ ਹੋ ਜਾਏਗਾ। ਇਹ ਜੋ ਗੁਰਦੁਆਰਾ ਆਪ ਜੀ ਦੇਖ ਰਹੇ ਹੋ, ਇਸ ਗੁਰਦੁਆਰਾ ਦਾ ਨਾਂ ਹੈ ਸੰਤ ਬਾਬਾ ਡਾਮਾ ਰਾਮ ਜੀ ਦਾ ਗੁਰਦੁਆਰਾ। ਇਹ ਗੁਰਦੁਆਰਾ ਤਕਰੀਬਨ 50 ਸਾਲ ਪੁਰਾਣਾ ਹੈ। ਇੱਥੇ ਸੰਤ ਬਾਬਾ ਡਾਮਾ ਰਾਮ ਜੀ ਜੋ ਇੱਕ ਸਿੰਧੀ ਸੰਤ ਕਰਕੇ ਮੰਨੇ ਗਏ ਨੇ, ਜਿਨ੍ਹਾਂ ਨੇ ਸਿੰਧੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਹੈ, ਉਹਨਾਂ ਦੇ ਬਾਅਦ ਵੀ ਅੱਜ ਤੱਕ ਸਿੰਧੀ ਸੰਗਤ ਗੁਰਬਾਣੀ ਨਾਲ, ਕਥਾ ਕੀਰਤਨ ਨਾਲ ਜੁੜੀ ਹੈ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਅੱਜ ਇੱਥੇ ਬੱਚਿਆਂ ਦੇ ਪੜ੍ਹਾਈ ਦੇ ਵਾਸਤੇ ਖਰਚਾ, ਅਨਾਥ ਬੱਚਿਆਂ ਦੇ ਪੜ੍ਹਾਈ ਵਾਸਤੇ ਖਰਚਾ, ਵਿਧਵਾ ਬੀਵੀਆਂ ਦੇ ਵਾਸਤੇ ਇੱਥੇ ਸੇਵਾ ਕੀਤੀ ਜਾਂਦੀ ਹੈ ਅਤੇ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਹਨ ਅਤੇ ਆਪ ਜੀ ਦਾ ਸਹਿਯੋਗ ਹੈ। ਬੱਚਿਆਂ ਨੂੰ ਆਪ ਜੀ 'ਤੇ ਆਏ, ਬੱਚਿਆਂ ਦਾ ਇੱਥੇ ਹੌਸਲਾ ਅਫਜ਼ਾਈ ਕੀਤਾ, ਆਪ ਜੀ ਦਾ ਧੰਨਵਾਦ। ਗੁਜਰਾਤ ਦੇ ਗੁਰਦੁਆਰਾ ਸਾਹਿਬ ਗੋਬਿੰਦ ਧਾਮ ਵਿਖੇ ਹਫ਼ਤਾਵਾਰੀ ਧਾਰਮਿਕ ਦੀਵਾਨ ਸਜਾਏ ਗਏ। ਇਹਨਾਂ ਦੀਵਾਨਾਂ 'ਚ ਪੰਥ ਪ੍ਰਸਿੱਧ ਕਥਾਵਾਚਕ ਭਾਈ ਅਮਰਜੀਤ ਸਿੰਘ ਨੇ ਗੁਰਮਤ ਵਿਚਾਰਾਂ ਰਾਹੀਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਇਹਨਾਂ ਦੀਵਾਨਾਂ 'ਚ ਚੜ੍ਹਦੀ ਕਲਾ ਟਾਈਮ ਟੀਵੀ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਨੇ ਹਾਜ਼ਰੀ ਲਵਾਈ। ਇਸ ਮੌਕੇ ਸਰਦਾਰ ਦਰਦੀ ਨੇ ਅਹਿਮਦਾਬਾਦ 'ਚ ਵਸਦੇ ਸਿੱਖਾਂ ਵੱਲੋਂ ਸਿੱਖੀ ਦੀ ਪ੍ਰਫੁੱਲਤਾ ਲਈ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾ ਕੀਤੀ। ਇਸ ਸਮਾਗਮ 'ਚ ਇਕੱਤਰ ਹੋਈਆਂ ਸੰਗਤਾਂ ਨੇ ਚੜ੍ਹਦੀ ਕਲਾ ਟਾਈਮ ਟੀਵੀ ਵੱਲੋਂ ਸ਼ੁਰੂ ਕੀਤੇ ਸੰਥਿਆ ਸ੍ਰੀ ਸਹਿਜ ਪਾਠ 'ਚ ਹਰ ਤਰ੍ਹਾਂ ਦੇ ਸਹਿਯੋਗ ਦਾ ਭਰੋਸਾ ਦਵਾਇਆ। ਗੁਰਦੁਆਰਾ ਗੋਬਿੰਦ ਧਾਮ ਦੀ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਦਰਦੀ ਨੂੰ ਪੰਥਕ ਸੇਵਾਵਾਂ ਬਦਲੇ ਸਨਮਾਨਿਤ ਵੀ ਕੀਤਾ ਗਿਆ। ਸ੍ਰੀ ਮਾਨ ਮਾਸਟਰ ਦਾ ਸਿੰਘ ਜਿਸ ਨੇ 50 ਸਾਲ ਸਿੱਖ ਕੌਮ ਦੀ ਲੜਾਈ ਕੀਤੀ ਔਰ ਅੱਜ ਜੋ ਅਸੀਂ ਆਪਣੀ ਪੋਜੀਸ਼ਨ ਦੇਖ ਰਹੇ ਹਾਂ ਉਸ ਵਿੱਚ ਬਹੁਤ ਵੱਡਾ ਰੋਲ
ਪੰਜ ਰਤਨ ਮਾਸਟਰ ਤਾਰਾ ਸਿੰਘ ਦਾ ਹੈ ਜੋ ਨਾਨਕ ਚੰਦ ਤੋਂ ਤਾਰਾ ਸਿੰਘ ਬਣਿਆ ਔਰ ਅੰਮ੍ਰਿਤ ਛਕ ਕੇ ਪਿਆਰ ਦਰ ਪਿਆਰ ਹੋਇਆ। ਠੀਕ ਇਸੇ ਤਰ੍ਹਾਂ ਸੰਨ 1914 ਵਿੱਚ ਇਸ 25 ਦਸੰਬਰ ਨੂੰ ਨਰਿੰਦਰ ਮੋਦੀ ਜੀ ਨੇ ਦੋ ਸ਼ਖਸੀਅਤਾਂ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਹੈ, ਇੱਕ ਪੰਡਿਤ ਬਲਵੰਤ ਮੋਹਨ ਮਾਲਵੀਆ ਨੂੰ, ਇੱਕ ਸ੍ਰੀ ਅਟਲ ਬਿਹਾਰੀ ਵਾਜਪਾਈ ਨੂੰ। ਪੰਡਿਤ ਬਲਵੰਤ ਮੋਹਨ ਮਾਲਵੀਆ ਹਿੰਦੂਆਂ ਦੇ ਲੀਡਰ ਸਨ ਔਰ ਹਿੰਦੂਆਂ ਨੇ ਫੈਸਲਾ ਕੀਤਾ ਕਿ ਹਿੰਦੂ ਯੂਨੀਵਰਸਿਟੀ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਰੋਡ ਤੇ ਬਣਾਵਾਂਗੇ ਔਰ ਮੋਰਚੀ ਦੇ ਰਾਜਾ ਨੇ 11 ਇੱਟਾਂ ਸੋਨੇ ਦੀਆਂ ਉਸ ਯੂਨੀਵਰਸਿਟੀ ਦੀ ਬੁਨਿਆਦ ਵਿੱਚ ਰੱਖਣ ਲਈ ਮੇਲ ਕੀਤੀਆਂ ਔਰ ਫੈਸਲਾ ਹੋਇਆ ਕਿ ਇਸ ਹਿੰਦੂ ਯੂਨੀਵਰਸਿਟੀ ਦੀ ਬੁਨਿਆਦ ਸ੍ਰੀਮਾਨ ਸੰਤ ਅਕਰ ਸਿੰਘ ਜੀ ਮਹਾਰਾਜ ਮਸੋਲਾ ਤੋਂ ਰਖਵਾਈ ਜਾਵੇਗੀ। ਪੰਡਿਤ ਮਦਨ ਮੋਹਨ ਜੀ 50 ਹਿੰਦੂ ਰਾਜਿਆਂ ਦੇ ਰਜਿਸਟਰ ਨੂੰ ਲੈ ਕੇ ਮਸੋਲਾ ਸਾਹਿਬ ਆਏ ਔਰ ਸੰਗਰੂਰ ਸਟੇਸ਼ਨ ਤੇ ਆ ਕੇ ਆਪਣੀਆਂ ਜੁੱਤੀਆਂ ਉਤਾਰ ਦਿੱਤੀਆਂ। ਅੱਠ ਮੀਲ ਪੰਡਿਤ ਜੀ ਦੋਲੇ ਪੈਰੀ ਸੰਤ ਜੀ ਦੇ ਦਰਸ਼ਨ ਕਰਨ ਲਈ ਮਸੋਲਾ ਸਾਹਿਬ ਪਹੁੰਚੇ ਔਰ ਸੰਤ ਜੀ ਮਹਾਰਾਜ ਨੂੰ ਬੇਨਤੀ ਕਰਕੇ ਬਨਾਰਸ ਲੈ ਕੇ ਜਾਇਆ ਗਿਆ। ਬਨਾਰਸ ਵਿੱਚ ਸਾਰੇ ਹਿੰਦੂ ਰਾਜਿਆਂ ਦੇ ਫੌਜਾਂ ਬੈਂਡ ਵਾਜੇ, ਸਾਰਾ ਬਨਾਰਸ ਸ਼ਹਿਰ ਸਜਾਇਆ ਗਿਆ। ਸੰਤ ਜੀ ਮਹਾਰਾਜ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੇ ਹੋਏ ਬਨਾਰਸ ਸਟੇਸ਼ਨ ਤੋਂ ਹਿੰਦੂ ਯੂਨੀਵਰਸਿਟੀ ਦੀ ਫਾਊਂਡੇਸ਼ਨ ਰੱਖਣ ਵਾਲੀ ਥਾਂ ਤੇ ਜਾ ਰਹੇ ਹਨ ਔਰ ਉਸ ਯੂਨੀਵਰਸਿਟੀ ਦੀ ਬੁਨਿਆਦ ਰੱਖ ਕੇ ਇੱਕ ਬੜੀ ਇੰਪੋਰਟੈਂਟ ਅਨਾਊਂਸਮੈਂਟ ਹੁੰਦੀ ਹੈ। ਪੰਡਿਤ ਮਦਨ ਮੋਹਨ ਮਾਲਵੀਆ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਉਸ ਸਥਾਨ ਤੋਂ ਫਾਊਂਡੇਸ਼ਨ ਰਖਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪਾਠ ਬਾਣੀ ਦੇ ਸਤਿਗੁਰਨ ਇਸ ਯੂਨੀਵਰਸਿਟੀ ਦੀ ਬੁਨਿਆਦ ਰੱਖਣ ਵਾਸਤੇ ਹੋਏ ਔਰ ਐਲਾਨ ਕੀਤਾ ਕਿ ਹਰ ਹਿੰਦੂ ਘਰ ਦੇ ਵਿੱਚ ਘੱਟੋ ਘੱਟ ਇੱਕ ਬੱਚੇ ਨੂੰ ਸਿੱਖ ਬਣਾਇਆ ਜਾਏ। ਇਸ ਤਰ੍ਹਾਂ ਖਾਲਸਾ ਪੰਥ ਦੀ ਟ੍ਰਾਂਸਫਾਰਮੇਸ਼ਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਕੋਲ ਕਰਕੇ ਕਰਵਾ ਰਹੇ ਹਨ। ਇਹ ਇਤਿਹਾਸਕ ਘਟਨਾ ਹੈ। ਪੰਡਿਤ ਮਦਨ ਮੋਹਨ ਮਾਲਵੀਆ ਜਿਨ੍ਹਾਂ ਨੂੰ ਭਾਰਤ ਰਤਨ ਨਾਲ ਸਨਮਾਨ ਦਿੱਤਾ ਜਾ ਰਿਹਾ ਹੈ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਉਹ ਸਾਰੇ ਸੰਸਾਰ ਵਿੱਚ ਲੋਕੇ ਹਿੰਦੂਆਂ ਨੂੰ ਆਪਣੇ ਬੱਚਿਆਂ ਨੂੰ ਸਿੱਖ ਬਣਾਉਣ ਲਈ ਐਲਾਨ ਕਰ ਰਹੇ ਹਨ। ਅਹਿਮਦਾਬਾਦ ਦੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ 'ਚ ਇਲਾਕੇ ਦੀ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਸਮਾਗਮ 'ਚ ਚੜ੍ਹਦੀ ਕਲਾ ਟਾਈਮ ਟੀਵੀ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ। ਸੰਗਤਾਂ ਦੇ ਘਰ ਦੇ ਮੁਖਾਤਿਬ ਹੁੰਦਿਆਂ ਸਰਦਾਰ ਦਰਦੀ ਨੇ ਬੀਬੀਆਂ ਦੁਆਰਾ ਆਰੰਭ ਕੀਤੇ ਅਜਿਹੇ ਧਾਰਮਿਕ ਸਮਾਗਮਾਂ ਦੀ ਸ਼ਲਾਘਾ ਕੀਤੀ। ਉੱਥੇ ਨਾਲ ਹੀ ਸਰਦਾਰ ਦਰਦੀ ਨੇ ਪੁਰਾਤਨ ਸਮੇਂ 'ਚ ਸਿੱਖ ਧਰਮ ਦੀ ਚੜ੍ਹਦੀ ਕਲਾ ਲਈ ਬੀਬੀਆਂ ਵੱਲੋਂ ਪਾਏ ਯੋਗਦਾਨ ਨੂੰ ਸਰਾਇਆ। ਇਸ ਮੌਕੇ ਸੰਗਤਾਂ ਨੇ ਚੜ੍ਹਦੀ ਕਲਾ ਟਾਈਮ ਟੀਵੀ ਵੱਲੋਂ ਦੁਨੀਆ ਭਰ ਦੇ ਸਿੱਖਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦੇ ਉਪਰਾਲਿਆਂ ਨੂੰ ਮਹੱਤਵਪੂਰਨ ਦੱਸਿਆ। ਸਿੱਖ ਸੰਗਤਾਂ ਨੇ ਵਿਸ਼ਵਾਸ ਦਵਾਇਆ ਕਿ ਚੜ੍ਹਦੀ ਕਲਾ ਟਾਈਮ ਟੀਵੀ ਵੱਲੋਂ ਸ਼ੁਰੂ ਕੀਤੇ ਸੰਥਿਆ ਸ੍ਰੀ ਸਹਿਜ ਪਾਠ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ। ਜੋ ਖਬਰਾਂ ਵਿੱਚ ਜਿਹੜਾ ਹੈ ਇਹ ਸਾਰਾ ਪ੍ਰੋਗਰਾਮ ਆਪ ਜੀ ਨੇ, ਮੈਨੂੰ ਇੱਥੇ ਆ ਕੇ ਖੁਸ਼ੀ ਹੋਈ ਹੈ ਸਰਦਾਰ ਬਿਕਰਮਜੀਤ ਸਿੰਘ ਜੀ ਪ੍ਰਧਾਨ ਸਾਹਿਬ ਨੂੰ ਮਿਲ ਕੇ, ਵੀਰਜੀਤ ਸਿੰਘ ਜੀ, ਹਰਬੀਤ ਸਿੰਘ ਜੀ, ਮੈਨੂੰ ਪਤਾ ਲੱਗਿਆ ਟਵਿੰਸ ਹਨ ਔਰ ਦੋਨਾਂ ਦੀ ਜਦੋਂ ਰਸਤਿਆਂ ਤੋਂ ਬਾਣੀ ਉਚਾਰਨ ਹੋ ਰਹੀ ਸੀ ਤਾਂ ਜਿਸ ਤਰ੍ਹਾਂ ਇੱਕ ਸੁਰਤਾ ਦੇ ਨਾਲ ਦੋਨੋਂ ਵੀਰ ਕੀਰਤਨ ਸਰਵਣ ਕਰਵਾ ਰਹੇ ਸਨ ਤਾਂ ਉਸਦਾ ਪ੍ਰਭਾਵ ਹਰ ਹਿਰਦੇ ਵੱਲੋਂ ਕਬੂਲਿਆ ਜਾ ਰਿਹਾ ਸੀ। ਇਹ ਬਹੁਤ ਅੱਛੀ ਕਿਸਮਤ ਦੀ ਨਿਸ਼ਾਨੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦਾ, ਸਾਰੀ ਸੰਗਤ ਦਾ ਜਿਨ੍ਹਾਂ ਨੇ ਬੜੇ ਧਿਆਨ ਨਾਲ ਦਾਸ ਦੀਆਂ ਬੇਨਤੀਆਂ ਨੂੰ ਸੁਣਿਆ ਹੈ। ਅਤੇ ਮੈਨੂੰ ਆਸ ਹੈ ਕਿ ਸਾਡੀਆਂ ਮਾਈਆਂ ਜਿਨ੍ਹਾਂ ਮੈਂ ਸਿੱਖ ਕੌਮ ਦੀਆਂ ਮਹਾਨ ਮਾਤਾਵਾਂ ਦੇ ਨਾਮ ਲਏ ਹਨ, ਮੈਂ ਉਸ ਤੋਂ ਬਾਅਦ ਮਾਤਾ ਗੁਜਰੀ ਜੀ ਦਾ ਯੋਗਦਾਨ, ਮਾਤਾ ਸਾਹਿਬ ਕੌਰ ਜੀ ਜੋ ਸਾਡੇ ਖਾਲਸਾ ਜੀ ਦੀ ਮਾਤਾ ਜੀ ਹਨ ਉਹਨਾਂ ਦਾ ਯੋਗਦਾਨ, ਉਸ ਤੋਂ ਬਾਅਦ ਮਾਈ ਭਾਗੋ ਜੀ ਦਾ ਯੋਗਦਾਨ ਅਤੇ ਹੋਰ ਬੇਅੰਤ ਸਿੰਘਾਂ ਸਿੰਘਣੀਆਂ ਜਿਨ੍ਹਾਂ ਨੇ ਆਪਣੇ ਬੱਚੇ ਟੁਕੜੇ ਟੁਕੜੇ ਕਰਵਾਏ, ਉਹਨਾਂ ਦੇ ਹਾਰ ਆਪਣੀਆਂ ਗਲਾਂ ਵਿੱਚ ਪਵਾਏ, ਨੇਜਿਆਂ ਉੱਤੇ ਬੱਚੇ ਟੰਗੇ ਗਏ, ਮਾਵਾਂ ਨੇ ਉਫ ਨਹੀਂ ਕੀਤੀ। ਮਾਵਾਂ ਦੀ ਕੁਰਬਾਨੀ ਬੜੀ ਲਸਾਨੀ ਹੈ। ਅੱਜ 21 ਫਰਵਰੀ ਦਾ ਸ਼ਹੀਦੀ ਦਾ ਦਿਨ ਅਸੀਂ ਮਨਾ ਰਹੇ ਹਾਂ। ਅੱਜ ਦੇ ਦਿਨ ਵੀ ਗੁਰਦੁਆਰਿਆਂ ਦੀ ਆਜ਼ਾਦੀ ਵਾਸਤੇ ਸਾਡੀਆਂ ਮਾਵਾਂ ਨੇ ਜੋ ਸ਼ਹੀਦੀਆਂ ਦਿੱਤੀਆਂ ਔਰ ਆਪਣੇ ਬੱਚੇ ਆਪਣੀਆਂ ਅੱਖਾਂ ਸਾਹਮਣੇ ਸ਼ਹੀਦ ਕਰਵਾਏ, ਉਹਨਾਂ ਨੂੰ ਕਦੇ ਖਾਲਸਾ ਪੰਥ ਭੁਲਾਏਗਾ ਨਹੀਂ। ਸ੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਸਕੂਲ ਪਟਿਆਲਾ ਵਿਖੇ ਰੰਗਾਰੰਗ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ 9ਵੀਂ ਦੇ ਵਿਦਿਆਰਥੀਆਂ ਵੱਲੋਂ 10ਵੀਂ ਦੇ ਵਿਦਿਆਰਥੀਆਂ ਨੂੰ ਸ਼ਾਨਦਾਰ ਵਿਦਾਇਗੀ ਪਾਰਟੀ ਦਿੱਤੀ ਗਈ। ਇਸ ਮੌਕੇ ਡਾਇਰੈਕਟਰ ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲ ਜਸਵਿੰਦਰ ਕੌਰ ਦਰਦੀ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਬੱਚਿਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ।
समागम दौरान बच्चों वालों रंगारंग प्रोग्राम पेश करके समागम नूं चार चांद लगाए गए। यही प्रसन्नता तुम्हारे दुखों का कारण है, परिवर्तित संसार का ये ਆਰਟੀਸ਼ਲ ਸੀਨੀਅਰ ਸੈਕੰਡਰੀ ਸਕੂਲ ਡਰੈਸ ਰੋਡ ਪਟਿਆਲਾ ਦੇ ਬੱਚਿਆਂ ਨੂੰ 10th ਦੇ ਬੱਚਿਆਂ ਨੂੰ ਫੇਅਰਵੈਲ ਪਾਰਟੀ ਦਿੱਤੀ ਜਾ ਰਹੀ ਹੈ। 9th ਦੇ ਬੱਚੇ ਦੇ ਰਹੇ ਹਨ ਅਤੇ ਬਹੁਤ ਅੱਛਾ ਲੱਗਿਆ, ਬਹੁਤ ਅੱਛੀ ਤਰ੍ਹਾਂ ਉਹਨਾਂ ਨੇ ਕਲਚਰ ਪ੍ਰੋਗਰਾਮ ਕੀਤੇ ਅਤੇ ਸ਼ਬਦ ਪੜਿਆ ਅਤੇ ਉਸ ਤੋਂ ਬਾਅਦ ਪੂਰਾ ਜਿਸ ਢੰਗ ਦਾ ਦਿਵਾਈ ਸਾਡਾ ਹੋਣਾ ਚਾਹੀਦਾ ਉਸ ਦਾ ਵੀ ਸਾਰਾ ਬਹੁਤ ਸੋਹਣਾ ਪ੍ਰੋਗਰਾਮ ਕੀਤਾ। Celebrating our farewell party of 10th standard. 9th standard is giving farewell party to their seniors of 10th standard. फिलहाल इस बुलेटिन से नहीं, तो हुण तुसीं देखोगे खबरां फटाफट।